पटियाला में प्राइवेट आईटीआई में उस समय विद्यार्थियों की ओर से हंगामा मचा दिया गया जब पंजाब व हरियाणा से आए विद्यार्थियों के पेपर 2:30 बजे की बजाय शाम 6 बजे लिया गया, जिस कारण विद्यार्थियों को कॉलेज में ही 8:30 बज गए और वह घर जाने की चिंता में प्राइवेट आईटीआई के खिलाफ उन्होंने जमकर नारेबाजी की। पास नहीं है, कितनी दूर है यहाँ से जी? अभी ये बस भी निकल ली लास्ट। किस चीज पे जाऊंगा मैं? मोटरसाइकिल मांगा तेरे वेरे वर्गे का, हाँ भाई मेरे को दे दो मोटरसाइकिल, ये इस जैसे भाई का मोटरसाइकिल मांगा तब जाऊंगा। की नाम है जी थोड़ा? गुरसेव सिंह। गुरसेव जी, की होया इतने थोड़े नाल? 10:30 बजे का टाइम देख ही साढ़ा 4 बजे पेपर खत्म है, जोड़ा कि 12 या 1 बजे खत्म होना चाहिए। किन्ने बजे शुरू होया पेपर? पेपर 3 बजे के करीब जी। ਕਿਹੜਾ ਕਾਲਜ ਹੈ ਇਹ? ਇਹ ਬਲਰਾਜ ਸਿੰਘ। ਬਲਰਾਜ ਸਿੰਘ ਇੰਸਟੀਟਿਊਟ। ਕਿਸ ਚੀਜ਼ ਦਾ ਐਗਜ਼ਾਮ ਸੀ ਅੱਜ? ਇਲੈਕਟ੍ਰੀਸ਼ੀਅਨ ਦਾ ਜੀ। ਤੇ ਕਿੱਥੇ ਤੋਂ ਆਏ ਹੋ ਤੁਸੀਂ? ਅਸਰਪੁਰ ਚੁੱਕੀ ਤੋਂ ਜੀ। ਹਾਂਜੀ, ਬਹੁਤ ਪਰੇਸ਼ਾਨ ਕੀਤਾ ਜੀ ਅੱਜ ਇਹਨਾਂ ਨੇ, ਘਰੋਂ ਫੋਨ ਆਈ ਜਾਂਦੇ ਵਾਰ ਵਾਰ, ਸਖ਼ਤ ਕਰਦੇ ਹਲੇ, ਹਰੇਕ ਦੇ ਅਲੱਗ ਅਲੱਗ ਹਾਲਾਤ ਹੁੰਦੇ ਨੇ, ਪਰ ਇਹ ਨਾ ਜੇ ਅੱਗੋਂ ਕੁਛ ਕਹਿੰਦੇ ਤਾਂ ਦੰਦ ਕੱਢ ਲੈਂਦੇ ਨੇ। ਹੱਸ ਕੇ ਗੱਲ ਕਰਦੇ ਆ ਸਾਰਾ ਸਟਾਫ ਹੀ ਇੰਜੋਏ ਕਰਦੇ ਆ ਬੈਠੇ। ਤੁਸੀਂ ਆਪ ਹੀ ਦੇਖ ਲਓ ਕਿੰਨਾ ਟਾਈਮ ਹੋਇਆ, 2:30 ਵਜੇ ਪੇਪਰ ਸਟਾਰਟ ਹੋਣਾ ਸੀ। ਤੁਸੀਂ ਵੀ ਇੱਕ ਟੀਚਰ ਹੋ, ਕੀ ਇਹਦੀ ਕੰਪਲੇਂਟ ਅੱਗੇ ਕਰੋਗੇ ਤੁਸੀਂ ਕਾਲਜ? ਹਾਂਜੀ ਜੀ ਪੇਪਰ ਕੰਪਲੀਟ ਕਰਾਂਗੇ, ਦੁਬਾਰਾ ਇੱਥੇ ਪੇਪਰ ਨਹੀਂ ਹੋਣਾ ਚਾਹੀਦਾ ਜੀ। ਅੰਦਰ ਆਈ ਅੰਦਰ ਬੱਚੇ ਪੇਪਰ ਦੇ ਰਹੇ ਨੇ ਅੰਦਰ। ਕੀ ਨਾਮ ਹੈ ਸਰ? ਆਪਣਾ ਨਾਮ ਵੀਰੇ ਦੁਪਿੰਦਰ ਸਿੰਘ ਹੈ ਜੀ। ਬਾਈ ਆਪਾਂ ਇੱਥੇ 2:30 ਵਜੇ ਆਏ ਸੀ ਪੇਪਰ ਦੇਣ ਵਾਸਤੇ ਬੱਚਿਆਂ ਨੂੰ ਲੈ ਕੇ, ਸਾਡਾ ਪੇਪਰ 2:30 ਵਜੇ ਸਟਾਰਟ ਸੀ ਇੱਥੇ, ਅਸੀਂ ਬੱਚੇ ਸਾਰੇ 2 ਵਜੇ ਪਹੁੰਚ ਗਏ ਸੀ ਬੱਚੇ ਇੱਥੇ। 2:30 ਵਜੇ ਜਗ੍ਹਾ ਇਹਨਾਂ ਨੇ ਬੱਚਿਆਂ ਦਾ ਪੇਪਰ 6 ਵਜੇ ਸਟਾਰਟ ਕਰਵਾਇਆ। 6 ਵਜੇ ਇਹਨਾਂ ਨੇ ਕੁਐਸਚਨ ਪੇਪਰ ਵੰਡੇ ਨੇ, 6 ਵਜੇ ਪੇਪਰ ਸਟਾਰਟ ਕਰਾਇਆ ਇਹਨਾਂ ਨੇ, ਤੇ ਹੁਣ ਦੇਖੋ 8:30 ਵਜੇ ਹੁਣ ਬੱਚੇ ਬਾਹਰ ਕੱਢ ਰਹੇ ਨੇ। ਲੜਕੀਆਂ ਨੇ ਭਾਜੀ ਸਾਡੇ ਨਾਲ ਕਿਹੜੇ ਕਾਲਜ ਪੇਪਰ ਸੀਗਾ? ਇਹ ਬਲਰਾਜ ਸਿੰਘ ਆਈਟੀ ਹੈ, ਤੇ 5:30 ਬੱਚੇ ਦਾ ਪੇਪਰ ਖਤਮ ਹੋਣਾ ਸੀ। ਕੀ ਲੱਗਦਾ ਤੁਹਾਨੂੰ ਕਿਉਂ ਇਸ ਤਰ੍ਹਾਂ ਹੋਇਆ? ਇਹ ਬੱਚਿਆਂ ਦਾ ਇਹ ਮੈਨੇਜਮੈਂਟ ਦਾ ਭਾਜੀ ਕੀ ਸਿਸਟਮ ਹੈ? ਕੀ ਕੋਈ ਸਿਸਟਮ ਨਹੀਂ, ਕੁਛ ਨਹੀਂ ਇਹਨਾਂ ਦਾ, ਨਾ ਇੱਥੇ ਸਟਾਫ ਹੈ ਨਾ ਕੋਈ ਅਨੁਸ਼ਾਸਨ ਹੈ। ਠੀਕ ਹੈ, ਇਹਨਾਂ ਨੇ ਜਲੂਸ ਕੱਢਿਆ ਰੱਜ ਕੇ ਬੱਚਿਆਂ ਦਾ। ਦੇਖੋ ਬੱਚਾ, ਪੇਰੈਂਟਸ ਸਾਨੂੰ ਅਸੀਂ ਦੱਬ ਦੁਖੀ ਹੋ ਰਹੇ ਹਾਂ, ਬੱਚਿਆਂ ਦੇ ਫੋਨ ਸੁਣ ਸੁਣ ਕੇ ਪੇਰੈਂਟਸ ਦਾ, ਸਾਡੇ ਬੱਚੇ ਗਏ ਹੁਣ 2:30 ਵਜੇ ਪੇਪਰ ਸਟਾਰਟ ਹੈ, 5 ਵਜੇ ਐਂਡ ਹੈ, ਤੇ ਬੱਚੇ 8:30 ਘਰ ਨਹੀਂ ਪਹੁੰਚ ਰਹੇ ਹੈਗੇ, ਬਸ ਦੱਬ ਦੁਖੀ ਹੋਏ ਪਏ ਬੱਚਿਆਂ ਦੇ ਫੋਨ ਸੁਣ ਸੁਣ ਕੇ। ਤੇ ਹੁਣ ਇਸ ਤਰ੍ਹਾਂ ਬੱਚਿਆਂ ਨੇ ਕੋਈ ਅਰੇਂਜ ਕੀਤਾ ਹੋਇਆ? ਕੁਛ ਨਹੀਂ ਗਾ, ਹੁਣ ਹੱਥ ਖੜੇ ਕਰ ਰਹੇ ਨੇ ਵੀ ਜੇ ਬੱਚੇ ਮਰਜ਼ੀ ਜਾਣ ਇੱਥੋਂ, ਜੇ ਮਰਜ਼ੀ ਤੁਹਾਡੀ ਜ਼ਿੰਮੇਵਾਰੀ ਤੁਸੀਂ ਲੈ ਕੇ ਜਾਓ ਬੱਚੇ, ਤੁਸੀਂ ਲੈ ਕੇ ਆਏ ਹੋ। ਹੁਣ ਜੇ 5:30 ਪੇਪਰ ਖਤਮ ਹੋਣ ਤਾਂ ਫਿਰ ਅਸੀਂ ਲੈ ਕੇ ਜਾਂਦੇ ਇੱਥੋਂ, ਹੁਣ ਤੱਕ ਬੱਸ ਵੀ ਦਾ ਸਿਸਟਮ ਕੋਈ ਹੈਗਾ ਹੀ ਨਹੀਂਗਾ, 8:30 ਨੇ। ਕਿਆ ਨਾਮ ਹੈ ਜੀ ਆਪਕਾ? ਰਾਜਿੰਦਰ। ਆਪਕਾ ਨਾਮ ਕਿਆ ਹੈ? ਰਾਜਿੰਦਰ ਕੁਮਾਰ। ਕਹਾਂ ਸੇ ਆਏ ਆਪ? ਸੁਲਤਾਨੀਆ ਜੀ। ਯਹਾਂ ਪੇ ਕਿਆ ਦਿੱਕਤ ਆਈ ਆਪਕੋ? ਯਹਾਂ ਪਰ ਇਤਨੀ ਦੂਰ ਸੇ ਆਏ, 2:30 ਵਜੇ ਪੇਪਰ ਹੈ ਜੀ, ਯਹਾਂ ਟਾਈਮ ਹੋਇਆ ਸਰ। ਕਿਤਨੇ ਵਜੇ ਪੇਪਰ ਸ਼ੁਰੂ ਹੋਇਆ? 6 ਵਜੇ ਪੇਪਰ ਹੋ ਰਿਹਾ ਜੀ, ਇਹ ਤਾਂ 6 ਵਜੇ ਪੇਪਰ ਹੋਣ ਆ ਰਿਹਾ ਸਰ। 6 ਵਜੇ ਕਿਤਨੇ ਵਜੇ? 6 ਵਜੇ ਸ਼ੁਰੂ ਹੋ ਰਿਹਾ ਜੀ। 6 ਵਜੇ ਹੋਇਆ ਜੀ। ਕਿਆ ਬੋਲ ਰਹੇ ਜੀ ਕਾਲਜ ਵਾਲੇ? ਕਿਆ ਬੋਲ ਰਹੇ ਜੀ? ਕੋਈ ਖਤਮ ਨਹੀਂ ਛੱਡ ਸਰੇ ਕਲੜਕਾ ਕਰਨਲ ਸੇ ਆਇਆ। ਗੰਦ ਨਾ ਕਰੋ ਭਾਈ ਜੀ। ਮੇਰਾ ਨਾਮ ਰਾਹੁਲ ਹੈ, ਮੈਂ ਕਰਨਲ ਸੇ ਆਇਆ ਹੂੰ, ਔਰ ਪੇਪਰ ਕਾ ਟਾਈਮ 2:30 ਵਜੇ ਥਾ, ਔਰ ਅਬ ਪੇਪਰ ਖਤਮ ਹੋਆ, ਅਭੀ ਸਟਾਰਟ ਹੋਆ ਥਾ, ਅਬ ਹਮੇ ਜਾਨੇ ਮੇ ਦਿੱਕਤ ਹੋ ਰਹੀ ਹੈ, ਅਬ ਹਮ ਕਿਆ ਕਰੇ? ਕਿਤਨੇ ਵਜੇ ਪੇਪਰ ਸਟਾਰਟ ਹੋਆ ਥਾ? ਪੇਪਰ ਟਾਈ ਅਭੀ ਸਟਾਰਟ ਹੋਆ, 6 ਵਜੇ ਪੇਪਰ ਸਟਾਰਟ ਹੋਆ ਥਾ। 2:30 ਵਜੇ ਕਾ ਪੇਪਰ ਥਾ, 6 ਵਜੇ ਸਟਾਰਟ ਹੋਆ। ਆਪਨੇ ਸਟਾਫ ਕੋ ਬੋਲਾ ਐਸਾ ਕਿਉਂ ਹੈ? ਸਟਾਫ ਕੁਛ ਕਹਿ ਨਹੀਂ ਰਿਹਾ, ਸਟਾਫ ਵਾਲੇ ਕਹਿ ਰਹੇ ਭਾਈ ਹਮ ਕਿਆ ਕਰੇ, ਮੋਟਰਸਾਈਕਲ ਦੀ ਲਾਰ ਨਹੀਂ ਮੇਰਾ। ਤੇ ਟਾਈਮ ਸੀ ਬੇਟੀ ਦਾ 2:30 ਵਜੇ ਦਾ, ਤੇ ਪੇਪਰ ਖਤਮ ਹੋਣਾ ਸੀ 5 ਵਜੇ, ਇਹਨਾਂ ਨੇ 6 ਵਜੇ ਕੁਐਸਚਨ ਪੇਪਰ ਦਿੱਤਾ ਹੈ। ਤੇ ਸਾਨੂੰ ਸਵੇਰ ਦੀ ਬਹੁਤ ਦਿੱਕਤ ਆ ਰਹੀ ਹੈ ਜੀ, ਤੇ ਕੁਐਸਚਨ ਪੇਪਰ ਦਾ 7 ਵਜੇ ਮਿਲਿਆ, ਅੱਧਾ ਪੇਪਰ ਹੋਇਆ ਅੱਧਾ ਨਹੀਂ ਹੋਇਆ ਪੇਪਰ ਲੈ ਲਿਆ, ਕਹਿੰਦੇ ਪਟਿਆਲੇ ਫਲੈਂਗ ਆਈ ਆ, ਫਲੈਂਗ ਵਾਲੇ ਬੈਠੇ ਨੇ, ਫਲੈਂਗ ਨੇ ਕੋਈ ਛਾਪਾ ਨਹੀਂ ਮਾਰਿਆ, ਉਹਨੇ ਕੋਈ ਗੱਲ ਨਹੀਂ ਕੀਤੀ ਉਹ ਬੰਦਿਆਂ ਨੂੰ ਵੀ ਤੁਸੀਂ ਇਹ ਕੀ ਕਾਰਵਾਈ ਕੀਤੀ ਹੈ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ, ਉਹਨਾਂ ਦੇ ਫਲੈਂਗ ਨੇ ਛਾਪਾ ਮਾਰਿਆ, ਉਹਦੇ ਕਾਰਵਾਈ ਕਰਨੀ ਚਾਹੀਦੀ ਆ, ਵੀ ਤੁਸੀਂ ਪੇਪਰ ਕੁਐਸਚਨ ਕਿਉਂ ਨਹੀਂ ਦਿੱਤੇ ਨੇ, ਕੋਈ ਕਾਰਵਾਈ ਨਹੀਂ ਉਹ ਅੰਦਰ ਬੈਠੇ ਨੇ। ਅਸੀਂ ਭਾਜੀ 2:30 ਵਜੇ ਆਏ ਸੀ ਇੱਥੇ ਪੇਪਰ ਦੇਣ ਵਾਸਤੇ ਬੱਚਿਆਂ ਦਾ, ਜਦ ਕਿ ਪੇਪਰ 2:30 ਵਜੇ ਸਟਾਰਟ ਹੋਣਾ ਸੀ, ਪਰ ਇਹਨਾਂ ਸਟਾਫ ਨੇ ਕੀ ਕੀਤਾ, ਨਾ ਕੋਈ ਕੁਐਸਚਨ ਪੇਪਰ ਦਿੱਤੇ, ਤੇ ਪੇਪਰ ਬਕਾਇਦਾ 5 ਵਜੇ ਸਟਾਰਟ ਕੀਤਾ, ਤੇ 6:30 ਵਜੇ ਦੇ ਗੇੜ ਇਹਨਾਂ ਨੇ ਕੁਐਸਚਨ ਪੇਪਰ ਪ੍ਰੋਵਾਈਡ ਕੀਤਾ, ਤੇ ਕੁਐਸਚਨ ਪੇਪਰ ਵੀ ਪ੍ਰੋਵਾਈਡ ਕਰਾਉਣੇ ਸਨ, ਉਹ ਵੀ ABCD ਹੁੰਦੇ ਹਨ, ਤੇ ਬੱਚਿਆਂ ਨੇ ਇਸ ਨਾਲ ਕਰਨੇ ਹੁੰਦੇ ਨੇ ਤਾਂ ਪੇਪਰ ਸਹੀ ਹੁੰਦੇ। ਇਹਨਾਂ ਨੇ ਕੀ ਕੀਤਾ ਬੱਚਿਆਂ ਨੂੰ, ਸਾਰਿਆਂ ਨੂੰ ਜਾਂ ਤਾਂ ABCD ਦੇਤੇ ਜਾਂ BE ਦੇਤੇ, ਉਹਦੇ ਨਾਲ ਕੀ ਆ ਬੱਚੇ ਜੇ ਕਰ ਵੀ ਲੈ ਕਿਸੇ ਨੇ ਤਾਂ ਵੀ ਬੱਚਾ ਫੇਲ ਹੀ ਹੋਏਗਾ, ਬੱਚਾ ਪਾਸ ਨਹੀਂ ਹੋ ਸਕਦਾ, ਤੇ ਇਹਨਾਂ ਨੂੰ ਚਾਹੀਦਾ ਸੀ ਆਪਣੇ ਸਟਾਫ ਪ੍ਰੋਪਰ ਨੌਲੇਜ ਦੇ ਨਾਲ ਤਰੀਕੇ ਨਾਲ ਪੇਪਰ ਡਿਸਟ੍ਰੀਬਿਊਟ ਕਰਦੇ ਆਪਾਂ, ਕਿਉਂਕਿ ਹੁਣ ਲੜਕੀਆਂ ਨੇ ਸਾਡੇ ਕੋਲ, ਲੜਕੀਆਂ ਨੂੰ ਬਹੁਤ ਜਾਣ 'ਚ ਪਰੇਸ਼ਾਨੀ ਆ ਰਹੀ, ਲੜਕੀਆਂ ਬਹੁਤ ਆ ਸਾਡੇ, ਪੇਰੈਂਟਸ ਦੇ ਸਾਨੂੰ ਫੋਨ ਆ ਰਹੇ ਨੇ ਵੀ ਬੱਚੇ ਕਿਉਂ ਨਹੀਂ ਭੇਜੇ ਸਾਡੇ, ਹੁਣ ਸਾਡੀ ਜਵਾਬਦੇਹੀ ਬਹੁਤ ਖਿੱਖ ਬਣ ਰਹੀ ਆ ਮਾਪਿਆਂ ਪ੍ਰਤੀ। ਸਟੂਡੈਂਟ ਨੇ ਕੀ ਨਾਮ ਹੈ ਜੀ ਅੱਗੇ? ਗੁਰਪ੍ਰੀਤ ਕੌਰ ਜੀ।
ਕੀ ਪਰੇਸ਼ਾਨੀ ਆਈ ਹੈ ਜੀ ਤੁਹਾਨੂੰ ਇੱਥੇ? ਪਰੇਸ਼ਾਨੀ ਕੀ ਐਵੇਂ ਦਾ ਸਰ, ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਪੇਪਰ 2:30 ਵਜੇ ਸਟਾਰਟ ਕਰ ਰਹੇ, ਉੱਪਰ ਸਾਨੂੰ ਕਹਿੰਦੇ ਮਾਰਨਿੰਗ ਸੈਕਸ਼ਨ ਲਿਖ ਦਿਓ, ਅਸੀਂ ਮਾਰਨਿੰਗ ਸੈਕਸ਼ਨ ਲਿਖਤਾ ਪੇਪਰ, ਸਾਨੂੰ 6 ਵਜੇ ਪੇਪਰ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਸਾਡਾ ਪੇਪਰ ਖਤਮ ਕਰ ਰਹੇ ਹਾਂ। ਪਟਿਆਲਾ ਸੇ ਬਿਊਰੋ ਰਿਪੋਰਟ, ਆਜ਼ਾਦ ਟੀਵੀ ਨਿਊਜ਼।